लो भी मित्रों, अज आप आए सी नानकी ते मामे ने मुंडे नूं मिलन, ते उन्हूं मिल गई खुशखबरी। ते चमकौर सिंह सिद्धू दा आया पासपोर्ट, ते करदे आपां को करदा ओपनिंग लफाफे दी, फिर करांगे गल्लबात उहदे नाल किदां दा महसूस हो रहा। चक भाई पूरी खुशी चेहरे ते नजर आ रही है चमकौर सिंह सिद्धू। लै भी मुंडा तेरे सिर हो गई पार्टी, ते पुत सोनू अज चाह कि के आ देखो जी पी आर लैटर इथों पी आर हो गए तो जा रहे चमकौर सिंह। पहला भाभी जी चले गए सी, ते बच्चा भी चला गया, हुण करदे आ गलबात। ਹੋਰ ਚਮਕੌਰ ਸਿੰਘ ਕੀ ਹਾਲ ਨੇ? ਵਧੀਆ ਜੀ ਵਧੀਆ, ਤੁਸੀਂ? ਤੇ ਕਿਦਾਂ ਦੀ ਫੀਲਿੰਗ ਆ ਰਹੀ ਹੈ ਪਾਸਪੋਰਟ ਆ ਗਿਆ ਅੱਜ? ਗੁੱਡੀ ਯਾਰ ਫੀਲਿੰਗ ਵਧੀਆ। ਅਜਾ ਉਧਰ ਜਾ ਕੇ ਤੇ ਫਿਰ ਪੰਜਾਬ ਨੂੰ ਮਿਸ ਕਰੋਗੇ? ਮਿਸ ਕਰਾਂਗੇ ਆਪਾਂ ਪੂਰੇ ਹੀ, ਪੂਰਾ ਜੱਜ ਕੇ। ਉੱਥੇ ਪੰਜਾਬ ਬਣਿਆ ਹੋਇਆ ਹੈ, ਇਹ ਪੰਜਾਬ ਬਣਿਆ ਹੋਇਆ ਤੇ ਜੀ ਲੱਗ ਜੂ ਉੱਥੇ ਜਾ ਕੇ, ਉਹਨਾਂ ਹੀ ਪੈਣਾ ਉਹਦੇ ਅੱਖਣ ਜਦੋਂ ਦਿਹਾੜੀਆਂ 'ਚ ਪੈ ਗਏ। ਚਿੱਤ ਕੁਛ ਖੁਸ਼ ਦਾ ਹੋਣਾ ਮਾੜਾ ਮੋਟਾ, ਐਂ ਤਾਂ ਫਿਰ ਹੁੰਦਾ ਹੀ ਹੈ। लो भी आ बैठा पूरा परिवार, मामी जी बैठे, भाभी जी बैठे, सारे सत श्री अकाल। पहले तो बधाई जी सारे, आप कर दे मामी ना गल। मामी भाई साडे भाई दा पासपोर्ट आ गया, बधाईया तेन पहला ता। ते किदा ना महसूस हो रहा है? इधर चल रहा तैयारियां बोर लाउण दियां, कनेडा जाण तो पहलां दियां तैयारियां। ते काम उत्थे भाई, इत्थे तां चल समझा जाएगा, बाद च भी यही करिया करू। देखो फिकर करदा मुंडा किते, लै भी हुण जिम्मेदारियां तेरे ते आ गईयां सारियां। ਇਦੋਂ ਕੰਮ ਧੰਦਾ ਤੈਨੂੰ ਸੰਭਾਲਣਾ ਪਊਗਾ। ਰੋਟੀ ਮਾਮਾ ਸਨੇਹੀ ਲੱਗ ਗਿਆ ਖਾਣ, ਸਾਢੇ ਨੌ ਹੋ ਗਏ। ਖਬਰਾਂ ਚ ਫਿਰ ਕੀ ਦੱਸ ਰਹੇ ਹੈਗੇ? ਕੀ ਆ ਰੇ? ਜੇਲ ਬਣਾ ਰਹੇ ਲੁਧਿਆਣੇ ਕੋਲੇ। ਅੱਛਾ, ਆ ਜਿਹੜੇ ਵੱਡੇ करेना दे रहे। इधर बच्चे चल रहे पेंटिंग ते। ਹਾਂ ਜੱਸੂ ਪੁੱਤ, ਰੋਟੀ ਦੀ ਸੇਵਾ ਨਿਭਾ ਰਹੀ ਹੈ ਸਾਰਿਆਂ ਨੂੰ, ਪ੍ਰਸ਼ਾਦਾ ਛਕਾਉਣ ਦੀ ਜ਼ਿੰਮੇਦਾਰੀ ਇਸ ਦੀ ਹੈ। ਏਕੂ ਫੇਰ ਆ ਗਈ ਚਾਹ ਬਣਾ ਕੇ। ਏਕੂ ਚਾਹ ਬਣਾ ਆਉਂਦੀ ਪੁੱਤ? ਹੈ ਏਕੂ ਲੋੜ ਹੀ ਨਹੀਂ
आवांगे। इन्हें भैन अपने आ अपना एकू पुत है। एकू की कर रहे पुत? देखो बच्चा सब कुछ सिखाना चाहिए। हाँ देखो एक भैन सिखा रही है सब्जी बनानी चाह बनानी सीख के है ना पुत। चाह बना लेने ना तुसी? हाँ की कुछ पैंदा हुंदा चाह च? मम्मा ने पूछता रहो सब्जी की कुछ पैंदा है फिर ही सीखोगे बनाना। ये थी एक ते बाय कर दो एक पुत। बाय बाय कर दो। बाय कर दो मामू। बाय कलर ना दे मुंडे चाके इधर हरवान सिंह बैठे ने इधर अपने मामी जी ते उधर अपने करों ते इधर आपा बीजी रोटियां ते तैयार गा पूरियां जोरां ते चल रही हैं। आपा जाना सी अज भैन नूं लैण अगे इतने नानकी दो दिन हो गए अपन एंते अज अगे दियारियां तो मिलते हैं अगले ब्लॉग च। दिखाई की है संत तो दिखा दे कि पखे ओले पे संत चाके दिखा दे भाई संघ रहा गा तो कनेडियन मुंडा कनेडा जाने तो पहला यह देसी मूंगली कढ़ी हुई सी इन्हें इतने जाओ लक्कड़ लै जाओ तो किकर दी लो लक्कड़ भारी होंगी है थोड़ी जी इस तरह फिरदा ये किन्ने बारी लाने है अपना शरीर जानी के अपर शरीर का ज्यादा शरीर की एक्सरसाइज हो जाती है तो फिर किन्ने सैट लाने ला लो 600 ला लो रेपीटेशन 700 ला लो 800 ला लो जिनी मर्जी। अच्छा तो सोनू लाने कि चिर हो गया जी? लिचा संद शरीर फिट करने वाला इन्हें एक तो डंबल बना छे घरे देसी 6 इंची पैप बढ़ के पैप पा के मैं पूछा मैं तेरा शरीर फिट किवें होने लग गया अगे नालों ਤੇ ਇਹ ਮੈਨੂੰ ਮੁੜ ਕੇ ਯਾਦ ਨਾ ਤਾਂ ਮੈਂ ਤਾਂ ਜਿਮ ਜਾਣ ਲੱਗ ਗਿਆ ਫਿਰ ਅੱਜ ਮੈਂ ਇਹਦੇ ਕੋਲ ਆਇਆ ਸੀਗਾ ਤੇ ਅੱਜ ਮੈਨੂੰ ਇਹਨੇ ਦੱਸਿਆ ਫਿਰ ਮੈਂ ਕਿਹਾ ਡੰਬਲ 'ਚ ਕਿਵੇਂ ਪਏ ਕਮਰੇ 'ਚ ਮੈਂ ਤਾਂ ਇਹ ਭਾਈ ਡੰਬਲ ਲਾਉਣਾ ਹੁੰਦਾ ਹੈ ਅਤੇ ਆਹ ਵੇਖਾ ਤਾਂ ਮੈਂ ਹੋਰ ਤੈਨੂੰ ਸੰਤ ਦਿਖਾਉਣਾ ਸੱਚ ਆ ਫਿਰ ਮੈਨੂੰ ਇਹ ਲੈ ਗਿਆ ਮੂੰਗਲੀ ਕੋਲ ਆ ਦੇਖੋ ਪੂਰੀ ਹੈਵੀ ਮੂੰਗਲੀ ਹੈ ਇਹ ਅਤੇ ਇਹਨੂੰ ਮੈਂ ਕਿਹਾ ਯਾਰ ਤੂੰ ਦੱਸ ਚਲਾ ਕੇ ਮੈਨੂੰ ਇਹ ਸੰਗ ਗਿਆ ਤਾਂ ਮੈਨੂੰ ਤਾਂ ਲੱਗਦੇ ਸੰਗ ਅਤੇ ਮੈਂ ਨਹੀਂ ਦਿਖਾਉਂਦਾ ਅਤੇ ਮੂੰਗਲੀ ਇਹਦਾ ਕਿਵੇਂ ਐਂ ਚਲਾਉਣਾ ਹੁੰਦਾ ਹੈ ਕੈ ਵਾਰੀ ਫਿਰ ਦਿੰਦਾ ਹੈ ਲੈ ਕੰਮ ਤਾਂ ਮਿੱਤਰੋਂ ਹੈ ਨਾ ਇਹ ਔਖਾ ਕਿਤੇ ਊਨਾ ਪੰਗਾ ਲੈ ਲੂ ਲਿਓ ਤੇ ਨਾੜ ਨੂੜ ਜਾ ਸਕਦੀ ਹੈ ਚੜ ਔਖਾ ਤੇ ਹੈ ਵੀ ਪੂਰੀ ਹੈਵੀ ਮੂੰਗਲੀ ਹੈ ਇਹ ਤਾਂ ਭਰਾ ਸਾਡੇ ਹਰਿਆਣੇ ਵਾਲਿਆਂ ਦੀ ਰੀਸ ਕਰਨ ਲੱਗ ਗਿਆ ਪਹਿਲਵਾਨਾਂ ਦੀ ਤੇ ਇਹ ਮੂੰਗਲੀ ਹੈਵੀ ਹੈ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਇਹ ਤਾਂ ਅੱਗੇ ਗਰਮੀਆਂ ਆਉਣ ਵਾਲੀਆਂ ਇਹ ਸੁੱਕ ਕੇ ਹੌਲੀ ਹੋ ਵਜਨ ਘੱਟ ਸਕਦਾ ਇਹਦਾ ਇਹ ਮੈਨੂੰ ਅਦੇ ਇਹਦਾ ਕੰਮ ਨਹੀਂ ਸੌਖਾ ਦਾ ਅਦੇ ਇਹਨੂੰ ਪਾਣੀ 'ਚ ਹੱਥ ਨਹੀਂ ਧਰਦੇ ਅਤੇ ਤੜਕੇ ਨੂੰ ਹੈਵੀ ਦੀ ਹੈ ਜੀ ਗੱਲ ਉਹ ਵੀ ਠੀਕ ਹੈ ਇਹਦੀ ਵਜਨ ਵਧੀ ਜਾਂਦਾ ਜਿਵੇਂ ਜਿਵੇਂ ਆਪਾਂ ਨੂੰ ਹੌਲੀ ਲੱਗੂ ਉਵੇਂ ਉਵੇਂ ਪਾਣੀ 'ਚ ਡਬੋ ਦੇਣ ਅਤੇ ਨਿਗਰ ਹੋ ਜਾਂਦੀ ਹੈ ਠੀਕ ਹੈ ਠੀਕ ਹੈ ਹੋਰ ਇਹ ਨੇ ਇੱਧਰ ਆਪਣੇ ਕਾਲਾ ਸਿੰਘ ਕਾਲਾ ਸਿੰਘ ਕੀ ਹਾਲ ਨੇ ਕਿਹਦੇ ਕਿਹਦੇ ਹੱਥ ਲਿਬੜੇ ਹੈ ਸਾਰਿਆਂ ਨੂੰ ਹੱਥ ਗੰਦੇ ਕਿਹਦੇ ਹੈਗੇ ਅਤੇ ਗੰਦਾ ਬੱਚਾ ਕੌਣ ਹੈ ਦੋਨੇ ਗੰਦੇ ਬੱਚੇ ਹੈ ਕੀ ਕਰਨਾ ਪੁੱਤ ਪਾਣੀ ਦਾ ਲਓ ਮਿੱਤਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਇਹ ਨੇ ਬੱਚੇ ਆਪਣੇ ਨਾਨਕੀ ਆਏ ਹੋਏ ਅਤੇ ਇਹਨਾਂ ਨਾਲ ਕਰੀ ਸੀ ਇੰਟਰਵਿਊ ਅਤੇ ਇਹਨਾਂ ਨੇ ਆਪਾਂ ਨੂੰ ਸਾਰਾ ਕੁਛ ਦਿੱਤਾ ਦੱਸ
ते ये कर रहे ने पेंटिंग। आ देखो इन्हों की पेंटिंग, तुम कमेंट करके दस्यो भी ये पेंटिंग किदां दी लगी। तो इन्होंने बच्चों आप जो कुछ सिखावे उही कुछ सीखते हैं बच्चे। आपने इन्होंने चंगी चीज़ा सिखाया चाहिए, गलत पासे गाइड नहीं करना चाहिए। तो चैनल में सबसक्राइब करो, तो अगे शेयर करो, लाइक करो। उची बोल के पता बड़ा जना बड़ा कुछ होता सू थे दोस्त किन्ने कि प्यार कौन करता सारे ना वध? पापा कर दी, मम्मा नहीं कर दी, कर दी है। मम्मा ना चाक नहीं बनते, तुझे ये दसो। चाक नहीं बनते। पहला पानी पाओ, फिर दूध पाओ। तेरा? सला। तेरी पाओ। ते दोस्त किन्ने? दोस्त तो दस्या नहीं यार तुसी। सुर नू कुटदा कौन वध हुंदा घरे सारे नालों? मैक। मैक मैक कौन है? छोटी क्लास च है। किन्ना कुटदे है? अच्छा, ते फ्रेंड किन्ने थोड़े? अच्छा, इधर हर च पंगे लेंदे आ। पुत डिग पेगा इथो, बच्चा नू रोकना नहीं चाहिए। इस तरह एक्सरसाइजा करनिया चाहिए ताकि सारा शरीर फिट हो सके। एक्सरसाइज करने लौकना एक तो हाइट वधदी है, एक अपने अंगा च मजबूती आती है, तो शरीर च जान। इसलिए बच्चे झूले बना के देने चाहिए, तो मोबाइलों तो दूर रखना चाहिए। सारे नू वड्डी गल तो यही आ जाती है कि अजकल हरेक माँ प्यो बच्चा तो खेड़ा छड़ा मारा मोबाइलों पर, उन्होंने पढ़ा के तो आप कम धंधे चुलझ जाए। तो यह चीज़ा जरूरी है आने वाले टाइम। नहीं, टीचर कौन है थोड़े चो? तो तू स्टूडेंट है कम? छुट्टियां का कम शुरू करता बच्चा ने, फिक्र हो जाता है। तो छुट्टियां का कम कर लिया कि रहा है? कर लिया। किन्ना करे गया?
ਵੇੜਤਾ ਤੇ ਛੁੱਟੀਆਂ ਕਹਿ ਰਹੇ ਗਿਆ ਪੰਜ ਛੁੱਟੀਆਂ ਰਹਿ ਗਿਆ ਇੰਨੀਆਂ ਤੇ ਛੁੱਟੀਆਂ ਪੁੱਤ ਕਿੰਨੀਆਂ ਛੁੱਟੀਆਂ ਰਹਿ ਗਿਆ ਚਾਰ ਚਾਰ ਹੀ ਰਹਿ ਗਿਆ ਤੇ ਛੁੱਟੀਆਂ ਚ ਮਸਤੀ ਪੂਰੀ ਕਰ ਰਹੇ ਹੋ ਤੇ ਕਿਆ ਛੁੱਟੀਆਂ ਲੰਘ ਗਈਆਂ ਤੇ ਮਿਲਦੇ ਆ ਆਪਾਂ ਇਹਨਾਂ ਨੂੰ ਆਹ ਦੇਖੋ ਕਿੰਨਾ ਚਾਅ ਹੈ ਹੁਣ ਇਹਨਾਂ ਨੂੰ ਨਾਨਕੀ ਜਾਣ ਦਾ ਸਤਿ ਸ਼੍ਰੀ ਅਕਾਲ ਮਤਲਬ ਸਤਿ ਸ਼੍ਰੀ ਅਕਾਲ ਕੌਣ ਬੁਲਾਊ ਤੇ ਗੱਡੀ ਲਾਤੀ ਅੰਦਰ ਤੇ ਛਾਂ ਨੂੰ ਮੈਨੂੰ ਲੱਗਦਾ ਬੈਂਕ ਕਰਕੇ ਆਪਾਂ ਨੂੰ ਗੱਡੀ ਪਿੱਛੇ ਹੀ ਲਾਉਣੀ ਪਊਗੀ ਉਹ ਵੀ ਆਪਣਾ ਭਾਣਜਾ ਤਾਂ ਆਪਾਂ ਨੂੰ ਡੀਕ ਡੀਕ ਕੇ ਸੌਂ ਗਿਆ ਹੁਣ ਦੁਬਾਰੇ ਹੁਣ ਇਹਨੂੰ ਉਠਾਵਾਂਗੇ ਤੇ ਕਈ ਵਾਰੀ ਪੁੱਛ ਡਿਆ ਤੇ ਕਈ ਵਾਰੀ ਪੁੱਛ ਡਿਆ ਦੱਸੂ ਦੋ ਤਿੰਨ ਵਾਰੀ ਅੱਛਾ ਦੋ ਤਿੰਨ ਵਾਰੀ ਪੁੱਛ ਟਿਆ ਮਾਸੀ ਅਸੀਂ ਸਵੇਰ ਦੇ ਤਿਆਰ ਹੋਇਆ ਤਾਂ ਅਸੀਂ ਡੀਕ ਡੀਕੇ ਅਤੇ ਸੌ ਗਏ ਦੁਬਾਰੇ ਅੱਛਾ ਜੱਸੂ ਨੇ ਬੈਗ ਚੱਕ ਲਿਆ ਲੀਣ ਵੀ ਤਿਆਰ ਹੋਏ ਜੀ ਫਿਰ ਕੀ ਆਦੇ ਮਾਸੀ ਇਹ ਰੱਖ ਲਓ ਇਹਨੂੰ ਤਾਂ ਮਾਸੀ ਅੱਛਾ ਸਤਿ ਸ਼੍ਰੀ ਅਕਾਲ ਪੁੱਤ ਤੇ ਕਿੱਥੇ ਜਾਣਾ ਅੱਜ ਕਿੱਥੇ ਜਾਂਦੇ ਹੋ ਹੈਲੋ ਪਤੇ ਦੇਖ ਰਿਹਾ ਪਿੱਛੇ ਟਾਕੀ ਥਣੀ ਪੁੱਛ ਪੁੱਛ ਕੇ ਫੜੀ ਕਿੱਥੇ ਜਾਣਾ ਪਤੇ ਓਏ ਗੱਡੀ 'ਚ ਜਾਣਾ ਕਿੱਥੇ ਜਾਣਾ ਹੈ ਲਓ ਜੀ ਆਪਾਂ ਪਹੁੰਚ ਗਏ ਤਖ਼ਤ ਸ੍ਰੀ ਤਲਵੰਡੀ ਸਾਬੋ ਦਮਦਮਾ ਸਾਹਿਬ ਆਪਾਂ ਗੁਰੂ ਘਰ ਜੰਡਸਰ ਸਾਹਿਬ ਆਏ ਹਾਂ ਇੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ ਜੰਡ ਨਾਲ ਅਤੇ ਇੱਥੇ ਖਜ਼ਾਨਾ ਦੱਬਿਆ ਹੋਇਆ ਸੀ ਉੱਥੋਂ ਪੈਸੇ ਕੱਢ ਕੇ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਤਨਖਾਹਾਂ ਦਿੱਤੀਆਂ ਸੀ ਅਤੇ ਇੱਥੇ ਸੰਗਤਾਂ ਆਈਆਂ ਹੋਈਆਂ ਅਤੇ ਆਪਾਂ ਵੀ ਇੱਥੇ ਗੁਰੂ ਸਾਹਿਬ ਦੇ ਸਥਾਨ 'ਤੇ ਨਤਮਸਤਕ ਹੋ ਕੇ ਮੱਥਾ ਟੇਕ ਕੇ ਅਤੇ ਚੱਲਾਂਗੇ ਰਸਤੇ 'ਚ ਆਏ ਸੀ ਮੈਂ ਮੱਥਾ ਟੇਕ ਕੇ ਚੱਲਦਿਆਂ ਹੁਣ ਰੋਜ਼ ਰੋਜ਼ ਤਾਂ ਆਇਆ ਨਹੀਂ ਜਾਂਦਾ ਇੱਥੇ ਹੁਣ ਆਪਾਂ ਲੰਘਦੇ ਟੱਪਦੇ ਮੱਥਾ ਟੇਕ ਜਾਂ ਵਿਸਾਖੀ ਨੂੰ ਆਉਣੇ ਹੈ ਉਦੋਂ ਪਹਿਲਾਂ ਤਾਂ ਇੱਥੇ ਆਏ ਜਾਂ ਇਹ ਹੈ ਗੁਰੂ ਗੁਰਦੁਆਰਾ ਜੰਡਸਰ ਇਹ ਮਾਤਾ ਸਾਹਿਬ ਕੌਰ ਕਾਲਜ ਦੇ ਸਾਹਮਣੇ ਹੈ ਵੈਸੇ ਆਪਾਂ ਆਉਂਦੇ ਰਹਿੰਦੇ ਹਾਂ ਹੋਰ ਗੁਰੂ ਘਰਾਂ 'ਚ ਮੱਥਾ ਤਾਂ ਟੇਕ ਆਉਂਦੇ ਹਾਂ ਤਖ਼ਤ 'ਤੇ ਮੱਥਾ ਟੇਕ ਆਉਣਾ ਇਹ ਗੁਰੂ ਘਰ ਬਹੁਤ ਘੱਟ ਆਉਂਦੇ ਆ ਸੰਗਤਾਂ ਨੂੰ ਵਿੱਚ ਪਤਾ ਨਹੀਂ ਵੀ ਇਹ ਜੰਡਸਰ ਗੁਰੂ ਘਰ ਕਿਹੜੀ ਸਾਈਡ ਹੈ ਉਹ ਸਰੋਵਰ ਰਹਿ ਗਿਆ ਅਤੇ ਆਹ ਆਪਣਾ ਗਿਆ ਭਾਣਜਾ ਪਿੰਡ ਅਤੇ ਫਤਿਹ ਹੋਰੀ ਆ ਗਿਆ ਆਪਦੇ ਨਾਨਕੀ ਅਤੇ ਆਖੜੀਆਂ ਮੱਝਾਂ ਮੇਰੇ ਨੂੰ ਉਡੀਕੀ ਜਾਂਦੇ ਹੈ ਅਤੇ ਘਰ ਪਹੁੰਚਣ ਦੀਆਂ ਤਿਆਰੀਆਂ ਆਹ ਲਾਈ ਗੱਡੀ ਕਿਹੜੇ ਫਤਿਹ ਨੂੰ ਫਤਿਹ ਦੀ ਨਾਨੀ ਉਡੀਕੀ ਜਾਂਦੀ ਹੈ ਅਤੇ ਨਾਨਾ